Good morning everyone. ਕਿੱਦਾਂ ਸਾਰੇ ਜਾਣੇ ਅੱਜ ਕੀ ਹਾਲ ਚਾਲ ਨੇ? ਅੱਜ ਆਪਾਂ ਬਣਾਉਂਦੇ ਆ noodles, veggie noodles. Well, veggie noodles ਵੀ ਆ ਪਰ at the same time ਮੇਰੇ husband ਨੂੰ ਥੋੜਾ ਜਿਹਾ ਪਸੰਦ ਹੈ ਥੋੜੇ chicken flavor, so ਆਪਾਂ ਵੀ ਥੋੜਾ ਇੱਕ flavor ਪਾ ਦੇਣਾ chicken ਦਾ। ਉਹ ਬਾਕੀ ਸਭ ਦੀ ਆਪਦੀ ਚੋਇਸ ਹੁੰਦੀ ਹੈ ਨਾ ਪਾਣਾ ਕਿ ਨਹੀਂ ਪਾਣਾ, पर चलो स्टार्ट कर दिए। मैं ਹੁਣ थोड़ा जो ऑलिव ऑयल लैके जीरा पाया एंड हीट अप हो जाए फिर ਆਪਾਂ ਵਿੱਚ ਪਾਉਂਦੇ ਆ ਅਸੀਂ ਮੈਂ ਚ ਪਾਉਂਦੀ ਹੁੰਦੀ ਆ ਸ਼ਿਮਲਾ ਮਿਰਚਾਂ, ਕੈਰਟਸ ਪਤਲੀਆਂ ਪਤਲੀਆਂ ਜਿਵੇਂ ਇਦਾਂ ਹੀ ਕੱਟ ਲੈਣੀਆਂ ਹਨਾ, ਸ਼ਿਮਲਾ ਮਿਰਚਾਂ ਵੀ ਇਦਾਂ ਤੇ ਪਿਆਜ਼ ਆ ਹੈਗੀਆਂ 2 ਹਰੀਆਂ ਮਿਰਚਾਂ ਤੇ cabbage, ठीक है। हाँ मेरे को वैसे ही पहला नहीं पईयां सीगियां शिमला मिर्चां रंग बिरंगियां जियां ते प्याज, मैं कहा चलो ये भी विच ही पा लांगे जिन्नियां सब्जियां उन्ने स्वाद। सो एंड ये लेटर ऑन लई आ हैगा वो फ्लेवर जिहड़ा मैं तुहानूं कह रही हां भी चिकन फ्लेवर, थोड़ा जिहा अद्धा चमचा पावांगी विच, वाला नहीं। ते दिस ketchup एंड सोय सॉस ये बाद चों एंड ते पाउणे आ। एंड नॉर्मली ਆਪਾਂ यू नो अगेन सब ਦੀ ਆਦੀ ਚੋਇਸ, ਅਸੀਂ ਆ ਵਾਲੇ ਯੂਜ਼ ਕਰਦੇ ਹੁੰਦੇ ਆ ਐਂਜਲ ਹੇਅਰ, ਪਤਲੇ ਹੁੰਦੇ ਆ ਥੋੜੇ ਜਿਹੇ, ਸੋ ਬੈਟਰ ਆ ਰੈਦਰ ਦੈਨ ਵੀ ਜ਼ਿਆਦਾ ਆਟਾ ਜ਼ਿਆਦਾ ਹੋ ਜਾਂਦਾ, ਨਹੀਂ ਤਾਂ ਮੋਟੀਆਂ ਨੂਡਲਸ ਨਹੀਂ ਆ ਪਤਲੀਆਂ ਨੇ, ਠੀਕ ਹੈ। ਚਲੋ ਬਣਾਉਂਦੇ ਹਾਂ ਨਾਲ ਦਿਖਾਉਂਦੇ ਆ। ਆਹ ਮੈਂ ਪਾ ਦਿੱਤੀਆਂ ਮੈਂ ਜਿਹੜੀਆਂ ਪਹਿਲਾਂ ਪਈਆਂ ਸੀ ਨਾ ਸਬਜ਼ੀਆਂ ਉਹ ਪਾ ਦਿੱਤੀਆਂ। ਉਹਦਾ ਰੀਜ਼ਨ ਇਹ ਹੈ ਕਿਉਂਕਿ ਮੈਂ ਥੋੜੀ ਜਿਹੀ ਜ਼ਿਆਦਾ ਬਣਾਉਣਾ ਚਾਹੁੰਦੀ ਸੀ ਤਾਂ ਕਿ ਬੱਚਿਆਂ ਨੂੰ ਡਿਨਰ ਵਿੱਚ ਇਹੀ ਹੀ ਰੱਖ ਲਵਾਂਗੀ, ਐਂਡ ਪਰ ਕਿਉਂਕਿ ਉਹਦੇ ਨੂੰ ਹੁੰਦਾ ਹੈ ਕਿ ਮੈਂ ਸ਼ਿਮਲਾ ਮਿਰਚ ਨਹੀਂ ਖਾਣੀ, ਤਾਂ ਫਿਰ ਮੈਂ ਕਿਹਾ ਜਿਹੜੀਆਂ ਆਹ ਵਾਲੀਆਂ ਡਾਈਸ ਨੇ ਇਹਨਾਂ ਨੂੰ ਪਹਿਲਾਂ ਕੁੱਕ ਕਰ ਦੇਈਦਾ ਤਾਂ ਮੁਸ਼ਕਿਲ ਹੋ ਜਾਣਗੀਆਂ, ਉਹਨੂੰ ਦਿਖਣਗੀਆਂ ਨਹੀਂ ਵਿੱਚ, ਇਹ ਰੀਜ਼ਨ ਹੈ ਮੇਰਾ। ਉਸ ਤੋਂ ਬਾਅਦ ਫਿਰ ਆਪਾਂ ਦੂਜੀਆਂ ਪਾਵਾਂਗੇ, ਸੋ ਇਹਨਾਂ ਨੂੰ ਇੱਦਾਂ ਹੀ सेक लवा लो, सॉटे कर लो एंड प्रॉपरली नाल दी नाल दूजियां पाते रहो। यू नो सब तो पहला जिवें मैं गाजरां पाऊँगी क्योंकि गाजर ज़्यादा टाइम लैंदियां ने, फिर शिमला मिर्चा पावांगे, फिर आप प्याज पावांगे, हरी मिर्च तो वैसे हुण भी पा सकते हैं, तो लो मैं पा देंगे आपको, इन्ना ही वधिया फ्लेवर आऊगा इहदा। लो जी आप हम वैसे भी कैरेट पा देते हैं, और इसको इन्नियां हो गई सी सब्जियां, मतलब ज़रूरी नहीं है जो थोड़े बच्चे खा लेंगे तो मेरा खाते नहीं ना, मतलब सारे खा लेंगे, शिमला मिर्च नहीं पसंद उन्होंने पता नहीं क्यों। तो जो हम आप इदा बनाते हैं इदा कटते हैं फिर तो चल खा लेंगे विचों, मतलब कढ़ देंगे खाते नहीं कढ़ देंगे, दूजिया सारे खा लेंगे, पर आ फिर निकलिए नहीं सी उन्होंने तो मैंने से थोड़े ਜਿਹੇ ज़्यादा मिक्स कर लिए हम इनू 5 मिनट 7 मिनट सेक लवा के गाजर में, फिर आप शिमला मिर्च पा देंगे, उस तो बाद उन्होंने 5 मिनट सेक लवा के प्याज पा देंगे, तो इधरले पासे आप पानी धरते हैं उबलना ताकि नूडल्स लिए यू नो उन्होंने बनाने बॉयल करने। ਹੁਣ ਆਪਾਂ ਪਾ ਦਿੰਦੇ ਵਿੱਚ ਸ਼ਿਮਲਾ ਮਿਰਚਾਂ, ਉਹ ਇੱਕ ਗਾਜਰ ਰਹਿ ਗਈ ਸੀ ਗਾਜਰ 5 ਮਿੰਟ ਇਹਨੂੰ ਸੇਕ ਲਵਾ ਕੇ ਫਿਰ ਆਪਾਂ ਪਿਆਜ਼ ਪਾ ਦਾਂਗੇ, ਫਿਰ ਉਹਨਾਂ ਨੂੰ 5 ਮਿੰਟ ਸੇਕ ਲਵਾ ਕੇ ਫਿਰ ਆਪਾਂ ਬੰਦ ਗੋਭੀ ਪਾ ਕੇ ਉਹਨੂੰ 5 ਮਿੰਟ ਸੇਕ ਲਵਾ ਕੇ ਫਿਰ ਵਿੱਚ ਨਮਕ ਪਾਵਾਂਗੇ, ਨਮਕ ਉਹਨਾਂ ਚਿਰ ਨਹੀਂ ਪਾਉਣਾ ਵਿੱਚ। ਸੋ ਇੱਧਰ ਆਪਾਂ ਪਾਣੀ ਪਾਤਾ ਉਬਲਣਾ with the noodles, ਹੁਣ ਮੈਂ ਪਿਆਜ਼ ਵੀ ਪਾ ਦਿੱਤੇ ਸੀਗੇ ਤੇ ਇਹਨੂੰ ਬਾਕੀ ਅਸੀਂ ਐਕਚੁਅਲੀ ਅਸੀਂ ਬਹੁਤ ਕੁਆਂਟੀਟੀ ਵਿੱਚ ਬਣਾਉਂਦੇ ਹਾਂ, ਸੋ ਆਈ ਨੋ ਯੂ ਨੋ ਇੰਡੀਆ ਵਿੱਚ ਤਾਂ ਵੈਸੇ ਬਹੁਤ ਥੋੜੀ ਕੁਆਂਟੀਟੀਜ਼ ਚੱਲਦੀਆਂ ਨੇ, ਸੋ ਤੁਸੀਂ ਆਪਦੇ ਹਿਸਾਬ ਨਾਲ
चीज़ा पा सकते हैं, है ना। तो ये गाजर के हिसाब नाल लाइए जी, हुण इन्नियां गाजरां ने। बाकी ये भी असीं हुण ये किन्ने 6 जाणियां ने खाना, सो यू नो नाल बच्चों का डिनर भी है, सारा कुछ है। एंड गाजरां आई थिंक मैं पाईयां सीगियां 6-7 ते 2 शिमला मिर्चां ते 1.5 प्याज, ठीक है। ਹੁਣ ਆਪਾਂ ਬੰਦ ਗੋਭੀ ਪਾਤੀ ਵੈਸੇ ਤੇ ਜਿਹੜੇ ਦੂਜੀ ਸਾਰੀਆਂ ਸਬਜ਼ੀਆਂ ਨਾ ਦਹੀਆਂ ਤੁਹਾਨੂੰ ਰੜੀਆਂ ਜੀ, ਤੇ ਇੱਦਾਂ ਬੰਦ ਗੋਭੀ ਥੋੜੀ ਜਿਹੀ ਰੜਾ ਜਿਹਾ ਟੇਸਟ ਆ ਜਾਵੇ ਕਿਵੇਂ। ਫਿਰ ਇਹਦੇ 'ਚ ਆਪਾਂ ਪਾ ਦਾਂਗੇ ਨਮਕ ਆਪਦੇ ਟੇਸਟ ਦੇ ਮੁਤਾਬਕ, ਤੇ ਬਾਕੀ ਮੈਂ ਤੁਹਾਨੂੰ ਦੱਸ ਰਹੀ ਸੀ ਇਹਦੀ ਮੈਂ ਸੀਜ਼ਨਿੰਗ ਪਾਉਣੀ ਹੈ ਵਿੱਚ ਚਿਕਨ ਫਲੇਵਰ ਦੀ, ਉਹ ਵੀ ਨਮਕੀਨੀ ਹੁੰਦੀ ਹੈ, ਹੈ ਨਾ। ਸੋ ਜੇ ਤੁਸੀਂ ਉਹ ਪਾਉਣੀ ਹੋਈ ਤਾਂ ਫਿਰ ਨਮਕ ਆਪਦਾ ਉਸ ਹਿਸਾਬ ਨਾਲ ਘੱਟ ਰੱਖਿਓ, ਨਹੀਂ ਤਾਂ ਫਿਰ ਨਮਕ ਵੱਧ ਜਾਊਗਾ, ਠੀਕ ਹੈ। ਪਰ ਅਸੀਂ ਵੀ ਹਮੇਸ਼ਾ ਵੈਸੇ ਵੈਜ ਹੀ ਖਾਂਦੇ ਹੁੰਦੇ ਸੀਗੇ, ਕਦੇ ਵੀ ਨਹੀਂ ਉਹ ਪਾਈਗੀ, ਅੱਜ ਪਹਿਲੀ ਵਾਰੀ ਟਰਾਈ ਕਰ ਰਹੇ ਹਾਂ ਸੀਜ਼ਨਿੰਗ ਵਿੱਚ। ਐਂਡ ਸੋ ਦੇਖੋ ਕਿਹੋ ਜਿਹੀ ਬਣਦੀ ਹੈ। ਉਹ ਵੀ ਮੇਰੇ ਹਸਬੈਂਡ ਨੂੰ ਹੈਗਾ ਬਾਲਾ, ਐਂਡ ਸ਼ਾਮ ਨੂੰ ਮੇਰੇ ਛੋਟੇ ਯੰਗੈਸਟ ਉਹਨੂੰ ਬੜਾ ਹੈਗਾ चिकन फ्लेवर का, चीज़ फ्लेवर, दिस एंड दैट। सो देखियो तुसी भी ट्राई करके दोनों पासे ट्राई करके दे लो, वेजी भी ट्राई कर लियो ते नो फ्लेवर वाली भी ट्राई कर लियो, सुनो मे भी थोड़ा पसंद आवे। नूडल्स अपनियां हो गई तैयार, इन्होंने हम आप ड्रेन कर लिए, तो ठंडा पानी ना पा लिए क्योंकि नहीं जुड़ जाएंगे। नमक मैं पाता सी अच्छे, सी देखो कितना थोड़ी जी रह गई नमक पाए थे। सो हुण आपां विच पा दईए इहदे च ketchup, we like a lot of ketchup, okay. Soy sauce, not much, just enough for the flavor. Stir, थोड़ा सेक लवा के तो फिर वो ਆਪਾਂ ਜਿਹੜੀਆਂ ਨੂਡल्स खुद ਰੱਖੀਆਂ ਹੋਈਆਂ ड्रेन करके रेडी ने कुकड ने वो बस ਵਿੱਚ ਪਾ ਦੇਣੀ ਹੈ। एंड दैट्स इट। फिर 5 मिनट ਲਈ ਪਈਆਂ ਰਹਿਣ ਦਿਓ ਤਾਂ ਕਿ ਨੂਡल्स ਸਾਰਾ ਫਲੇਵਰ ਫੜ ਲੈਣ ਸਾਰਾ ਸਬਜ਼ੀਆਂ 'ਚੋਂ, ਮਿਕਸ ਕਰਕੇ ਰੱਖ ਦੇਣੀ ਹੈ। ਐਂਡ ਉਸ ਤੋਂ ਬਾਅਦ ਰੈਡੀ ਟੂ ਈਟ, ਦਿਖਾਉਂਦੇ ਤੁਹਾਨੂੰ ਫਾਈਨਲ ਲੁੱਕ। ਇਹ ਹੈ ਜੀ ਸਾਡੀ ਫਾਈਨਲ ਲੁੱਕ ਨੂਡल्स ਦੀ। ਨੂਡल्स बन के तैयार, ਹੁਣ ਖਾ ਕੇ ਦੱਸਿਓ, ਬਣਾਇਓ ਤੇ ਖਾ ਕੇ ਦੱਸਿਓ ਕਿੱਦਾਂ ਲੱਗੇ ਤੁਹਾਨੂੰ। ਐਂਡ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਪਲੀਜ਼। ਥੈਂਕ ਯੂ ਫॉर ਵਾਚਿੰਗ। Yum. Enjoy. Please share, like, and subscribe. Thank you.